अस्सलाम वालेकुम, वेलकम टू बाजवा विलॉग। नवे वीडियो तुहानू वेलकम करने आ। ते अज दी वीडियो है संत जरनैल सिंह दे बारे विच कि उन्हां नू ना लालच दे के किवें बहलाण दी कोशिश की गई ना। ये वीडियो ना सानू किसी ने रिकमेंड की कि भई ये तुसी लाजमी वेखो कि वो साढ़े जिहड़े संत सन ना विके ते ना चुके। ते चलो वीडियो वेखने आ पहले, उस तो बाद उत्ते फिर गपशप करने। सिंह जी 6 साल के सन जो 11 पाठ जपजी साहब के करन लग गए रोज पांच बाणियों तो बिना। 15 साल के सन जो 21 पाठ जपजी साहब के रोज करन लग गए। 21 साल के सन जो 101 पाठ जपजी साहब का रोज करते थे। उन्हें लिखिया बराड़ ने नाले विरोधी है संतान। सुनो जरा गल, 101 पाठ जपजी साहब का 21 साल की उम्र करन लग गए। जिन्ना चिर शरीर च रहे हैं मुड़ के 101 पाठ जपजी साहब का रोज करते होंगे। एवें अगवाइया नहीं होंगे। उन्हें लिखिया किताब में कहता दरबारा सिंह ने उस वेले बयान दिता सी जदों अकाल तख्त साहब अंदर सन महापुरख। उन्हें लिखिया शब्द मैं वरतने पै रहे ने, माफ करो, कहिंदे अंदरों ही बयान दे जांदे हो, बाहर आओ तो पता लगे पंजाब सरकार की है। दरबारा सिंह मुख्यमंत्री सी, बाहर निकलो फिर पता लगे, अंदर बयान देने सौखे है। दूजा उन्होंने सवाल किया अखबारों च आया सी ये सारा कुछ, पुराणियां नूं पता होना जिहड़े उस उम्र च 83 दियां 84 दियां गल्लां ने। मेरा तो जन्म 83 दा, 1 साल दा उदो सा मैनूं ते नहीं पता, पर तुहानूं ते पता होना है। उन्हें लिखिया है कहिंदे दूजी गल लिखी सी महापुरशो, तुहाडे जिहड़े आ सिंह ने ना जिद्दण असीं आ गए सारे पंजाब वाले, पंजाब पुलिस मिंटो मिंटी हथवत्ती फड़ लांगे जिहड़े तुसीं बयान दिंदे हो। उन्होंने अंदरों फिर उल्टा बयान दिता सी, कहिंदे दरबारा सिंह सुन लै, लाल किला अमृतसर तो 10 घंटे का सफर है, पंजाब की सारी फोर्स ला दे, केंद्र नूं कहे आर्मी ला लैण, जिन्नियां मर्जी टुकड़ियां मंगा लो, कंपनियां ला दिओ, जो करना है कर लो, 10 घंटे विच मैं जे लाल किले ते ना पहुंचिया पंजाब छड जांगा। ये अखबार च छपया सी बयान, मैं पंजाब छड़ देंगा जे उत्थे ना पहुंचिया। ये बराड़ ने लिखी है गल, कहिंदे अंदरों बयान दिता सी उन्होंने दरबारा सिंह नूं। दूजी गल कहिंदे कहिंदा भी आ सिंघां नूं फड लैंगा, तेरे वड्डे वड्डे 10 पहलवान लिया, भावें एक सिंह छड्डांगा, 10 लिया मेरे एक सिंह नूं जे ये फड़ गए तां वी मैं पंजाब छड़ जांगा। सब आनंदपुर का मता मैं सब माफ किया, जे मैं 10 घंटिया च पहुंच गया लाल किले ते फिर कह तेरी बीबी नूं भी मेरिया गल्लां मन लवे, जे ना पहुंच सकिया तो मैं पंजाब छड़ जांगा। दरबारा सिंह ने चैलेंज कबूल नहीं सी कीता। उहदा पीए कहिंदा बराड़ नूं आके, कुलदीप सिंह बराड़ नूं कहिंदा है, कहिंदा दरबारा सिंह ने मैनूं कहा सी सच्ची दसां मैं चैलेंज कबूल क्यों नहीं करता, कहिंदे मैनूं डर लगता है इस बाबे कोल कोई करामात है। मेरा मन कहिंदा है भी ये अप्पड़ जाएगा जे कहता ना भी 10 घंटिया च पहुंचागा, ये पहुंचेगा जरूर, मैनूं डर लगता है। एक गल होर सुनो, दिल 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 हिला देन वाली गल। उन्हें लिखी एक गल, वो कहिंदा जदों असीं अंदर वड़न लगे सा ना हमला करन लई, वो ते भिंडरां वाला साध लिखदा, शब्द उहदे भैड़े ने, पर गल सुनो, वैद्या तो उपर सी, ये थले ऑफिसर सन, ये अंदर गए ने, बाकी नहीं गए, वो तो उपरों हुक्म करने वाले, वैद्या दे हुक्म नाल होए सारा कुछ। इन्हां ने 14 अफसर भेजे, कहिंदे हुण अंदर जाना है, तोपां आ गईयां ने, तैयारियां हो गईयां ने, आर्मी तैयार है हमला करने लई। एक बारी बाबा जरनैल सिंह पुछ लो भी शायद हुण मन जाण भी मौत नेड़े, डर जाओ, डर जाणगे हुण। 14 अफसर भेजे, कहिंदे अंदर गल करके आओ, हुण आ शर्तां सुणियो जरा ध्यान नाल सुणियो, सारो के
ਸ਼ਰਤਾਂ ਕੀ ਲਾਈਆਂ ਸਰਕਾਰ ਨੇ ਉੱਤੋਂ ਹੁਕਮ ਆਇਆ ਹੈ ਕੇਂਦਰ ਤੋਂ ਅੰਦਰ ਜਾਓ ਆ ਬਾਬੇ ਨੂੰ ਕਹਿ ਦਿਓ ਮੰਨ ਜਾਏ ਸ਼ਰਤਾਂ ਸੁਣਿਓ ਉਹਨੇ ਲਿਖੀਆਂ ਨੇ ਕਿਤਾਬ 'ਚ ਪਹਿਲੇ ਨੰਬਰ ਤੇ ਸ਼ਰਤ ਪਹਿਲੀ ਸ਼ਰਤ 14 ਅਫਸਰਾਂ ਨੂੰ ਕਹਿੰਦੇ ਅੰਦਰ ਭੇਜਣਾ ਸੀ ਬਾਹਰੋਂ ਜਦੋਂ ਅਨਾਊਂਸ ਕੀਤਾ ਤੇ ਅੰਦਰੋਂ ਹਰੀ ਝੰਡੀ ਆ ਗਈ ਆ ਜਾਓ ਬੁਲਾਓ ਅਫਸਰ ਗਏ 14 ਬਾਬਾ ਜੀ ਨੂੰ ਮਿਲੇ ਪਹਿਲੀ ਸ਼ਰਤ ਇੱਕ ਅਰਬ ਅਮਰੀਕੀ ਡਾਲਰ ਤੁਹਾਡੇ ਅਕਾਊਂਟ 'ਚ ਜਮ੍ਹਾਂ ਹੋ ਜਾਏਗਾ ਦੋ ਮਹੀਨੇ ਤੋਂ ਪਹਿਲਾਂ ਇੱਕ ਅਰਬ ਅਮਰੀਕੀ ਡਾਲਰ ਦੋ ਘੰਟੇ ਤੋਂ ਪਹਿਲਾਂ ਪਹਿਲਾਂ ਤੁਹਾਡੇ ਅਕਾਊਂਟ ਵਿੱਚ ਜਮ੍ਹਾਂ ਕਰਾ ਦੇਵਾਂਗੇ ਸ਼ੇਰ ਬੈਠੇ ਦੂਜੀ ਗੱਲ ਕਿਸੇ ਵੀ ਯੂਰਪ ਕੰਟਰੀ ਵਿੱਚ ਤੁਸੀਂ ਕਹੋ ਫਰਾਂਸ ਵਿੱਚ ਇਟਲੀ ਵਿੱਚ ਜਰਮਨ ਵਿੱਚ ਇੰਗਲੈਂਡ 'ਚ ਤੁਹਾਨੂੰ ਉੱਥੋਂ ਦੇ ਸਿਟੀਜ਼ਨ ਕਰ ਦਿੰਦੇ ਆ ਦੱਸ ਤੁਹਾਨੂੰ ਉਹਨਾਂ ਬੰਦਿਆਂ ਦੇ ਨਾਮ ਦਿੱਤੇ ਜਾਣਗੇ ਤਕੜੇ ਤਕੜੇ ਸਿੱਖਾਂ ਦੇ ਜਿਹੜੇ ਤੁਹਾਡੀ ਸਾਰੀ ਜ਼ਿੰਦਗੀ ਸੇਵਾ ਕਰਨਗੇ ਪੈਸਾ ਦਿਆ ਕਰਨਗੇ ਤੁਹਾਨੂੰ ਕਮੀ ਨਹੀਂ ਆਏਗੀ ਇੱਕ ਅਰਬ ਅਮਰੀਕੀ ਡਾਲਰ ਮੇਰੀ ਗੱਲ ਸੁਣਿਓ ਇੱਕ ਅਰਬ ਦਾ ਕਈ ਅਰਬ ਰੁਪਈਆ ਬਣ ਜਾਂਦਾ ਕਈ ਅਰਬ ਹੁਣ ਇੱਕ ਅਰਬ ਅਮਰੀਕੀ ਡਾਲਰ ਹੋਵੇ ਤੇ ਇੱਥੋਂ ਦਾ 55 ਅਰਬ ਬਣ ਜਾਂਦਾ ਹੈ 100 ਕਰੋੜ ਦਾ ਇੱਕ ਅਰਬ ਹੁੰਦਾ ਹੈ 100 ਕਰੋੜ ਦਾ ਉਹ ਅਮਰੀਕੀ ਡਾਲਰ ਦੇ ਰਹੇ ਸੀ ਕਹਿੰਦੇ ਸੀ ਬਾਬਾ ਜੀ ਮੰਨ ਲਓ ਤੁਹਾਨੂੰ ਅਸੀਂ ਇੱਥੇ ਗ੍ਰਿਫਤਾਰ ਕਰਾਂਗੇ ਸਿਰਫ ਫਾਰਮੈਲਿਟੀ ਕਰਨ ਲਈ ਦੁਨੀਆ ਨੂੰ ਵਿਖਾਉਣ ਲਈ ਕਹਿੰਦੇ ਫਾਰਮੈਲਿਟੀ ਵਜੋਂ ਤੁਹਾਨੂੰ ਹੱਥ ਕੱਢੀ ਲਾਵਾਂਗੇ ਲੈ ਜਾਵਾਂਗੇ ਫਿਰ ਤੁਹਾਨੂੰ ਛੱਡ ਦਿਆਂਗੇ ਦੋ ਘੰਟੇ ਦੇ ਵਿੱਚ ਵਿੱਚ ਪੈਸਾ ਵੀ ਮਿਲ ਜਾਏਗਾ ਥੋੜ੍ਹੇ ਦਿਨਾਂ 'ਚ ਤੁਹਾਨੂੰ ਬਾਹਰ ਪਹੁੰਚਾ ਦਿਆਂਗੇ ਲਿਖਤੀ ਰੂਪ 'ਚ ਲੈ ਲਓ ਪਹਿਲੀ ਸ਼ਰਤ ਮੰਨੋ ਬਾਬਾ ਜੀ ਨਹੀਂ ਮੰਨੇ ਦੂਜੀ ਸ਼ਰਤ ਆ ਦੂਜੀ ਸ਼ਰਤ ਜੇ ਕਹਿੰਦੇ ਹੋ ਹੁਣੇ ਹੀ ਹੈਲੀਕਾਪਟਰ ਤੇ ਭਾ ਕੇ ਪਾਕਿਸਤਾਨ ਛੱਡ ਆਵਾਂਗੇ ਪਾਕਿਸਤਾਨ ਛੱਡ ਆਉਂਦੇ ਹਾਂ ਤੁਹਾਨੂੰ ਦੂਜੀ ਗੱਲ ਤੀਜੀ ਗੱਲ ਉਹਨੇ ਲਿਖਿਆ ਕਹਿੰਦਾ ਅੰਦਰ ਗਈ ਸੀ ਜਿਹੜੀ ਅੰਦਰੋਂ ਪੁੱਛਿਆ ਤੀਜੀ ਗੱਲ ਸੈਂਸਰ ਲਾ ਕੇ ਸੈਂਸਰ ਲੱਗ ਜਾਏ ਤੇ ਕਿਸੇ ਨੂੰ ਵੀ ਮੁੱਖ ਮੰਤਰੀ ਬਣਾਇਆ ਜਾ ਸਕਦਾ ਕਾਂਗਰਸ ਸਰਕਾਰ ਸੀ ਉੱਤੇ ਕਹਿੰਦੇ ਸੈਂਸਰ ਲਾ ਕੇ ਹੁਣੇ ਹੀ ਪੰਜਾਬ ਵਿੱਚ ਤੁਹਾਨੂੰ ਮੁੱਖ ਮੰਤਰੀ ਪੰਜਾਬ ਦਾ ਬਣਾ ਦਿਆਂਗੇ ਜਿੰਨੇ ਕਾਂਗਰਸ ਦੇ MLA ਨੇ ਲਿਖਤੀ ਰੂਪ ਵਿੱਚ ਲੈ ਲਓ ਤੁਹਾਡਾ ਸਮਰਥਨ ਕਰਨਗੇ ਸਾਰੀ ਜ਼ਿੰਦਗੀ ਤੇ ਤੁਹਾਡੀ ਪਾਰਟੀ ਦਾ ਨਾਮ ਹੋਏਗਾ ਦਸ਼ਮੇਸ਼ ਪਾਰਟੀ ਤੁਹਾਡੀ ਪਾਰਟੀ ਦਾ ਨਾਮ ਹੋਏਗਾ ਦਸ਼ਮੇਸ਼ ਪਾਰਟੀ ਅੱਜ ਮੁੱਖ ਮੰਤਰੀ ਬਣਾਉਂਦੇ ਹਾਂ ਜਿੰਨੇ ਲਿਖਤੀ ਰੂਪ 'ਚ ਲੈ ਲਓ ਵੀ ਜਿੰਨੇ ਪੰਜਾਬ ਦੇ ਕਾਂਗਰਸੀ MLA ਨੇ ਮੁੜ ਕੇ ਤੁਹਾਡੀ ਹਮਾਇਤ ਕਰਿਆ ਕਰਨਗੇ ਜਿੰਨਾ ਚਿਰ ਜਿਉਂਦੇ ਰਹੋਗੇ MLA ਤੁਸੀਂ ਹੋਵੋਗੇ ਬਾਬਾ ਜੀ ਮੰਨ ਲਓ ਕਮਾਲ ਦੀ ਗੱਲ ਹੈ ਬਾਬਾ ਜਰਨੈਲ ਸਿੰਘ ਨੇ ਠੋਕ ਕੇ ਜਵਾਬ ਦਿੱਤਾ ਸੁਣਿਓ ਹੁਣ ਇੱਥੇ ਮੁੱਖ ਮੰਤਰੀ ਦੀ ਪਦਵੀ ਮਿਲੇਗੀ ਇੱਕ ਅਰਬ ਅਮਰੀਕੀ ਡਾਲਰ ਤੁਹਾਡੇ ਖਾਤੇ 'ਚ ਜਮ੍ਹਾਂ ਕਰਾਇਆ ਜਾਏਗਾ ਬਾਹਰ ਦੇ ਸਿਟੀਜ਼ਨ ਹੋ ਜਾਓਗੇ 10 ਸੇਵਕਾਂ ਦੇ ਨਾਮ ਇੱਦਾਂ ਦਿਆਂ ਦੇ ਦੇ ਦਿਆਂਗੇ ਜਿਹੜੇ ਤੁਹਾਡਾ ਪਾਣੀ ਭਰਨਗੇ ਬਾਬਾ ਜਰਨੈਲ ਸਿੰਘ ਨੇ ਕਹਿੰਦੇ ਜਵਾਬ ਦਿੱਤਾ ਉਹਨੇ ਲਿਖਿਆ ਕਹਿੰਦੇ ਇਕੱਲਾ ਜਵਾਬ ਹੀ ਨਹੀਂ ਦਿੱਤਾ ਕਹਿੰਦੇ ਬਾਬਾ ਕਾਹਦਾ ਸੀ ਜਾਦੂਗਰ ਸੀ ਜਿਹੜੇ 14 ਅਫਸਰ ਸਾਡੇ ਗਏ ਸੀ ਅੰਦਰ ਉਹ ਮੁੜ ਕੇ ਨਹੀਂ ਆਏ ਬਾਬਾ ਜਰਨੈਲ ਸਿੰਘ ਦੇ ਬਣ ਕੇ ਸਾਡੇ ਵਿਰੁੱਧ ਲੜੇ ਉਹ 14 ਦੇ 14 ਕਹਿੰਦੇ ਬਾਬਾ ਹੁਣ ਤੇਰੇ ਨਾਲ ਹੀ ਅਸੀਂ ਹਾਂਜੀ ਬਾਬਾ ਜੀ ਨੂੰ ਲਾਲਚ ਦੇਣ ਦੀ ਭਰਪੂਰ ਕੋਸ਼ਿਸ਼ ਕੀਤੀ ਗਈ ਅਤੇ ਜਿਹੜੇ ਵੀ ਦੁਨਿਆਵੀ ਮਾਮਲਾਤ ਹੁੰਦੇ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਕੋਲ ਲੈ ਲਓ ਲੇਕਿਨ ਬਾਬਾ ਜੀ ਨਾ ਆਈਡੀਆਲੋਜੀ ਦੇ ਪਿੱਛੇ ਚੱਲ ਰਹੇ ਸੀ ਬਾਬਾ ਜੀ ਗੁਰੂ ਗੋਬਿੰਦ ਜੀ ਹੁਣਾਂ ਦੇ ਮਤਲਬ ਪੈਰੋਕਾਰ ਸਨ ਅਤੇ ਉਹਨਾਂ ਨੇ ਬਿਲਕੁਲ ਲਾਲਚ ਨੂੰ ਠੁਕਰਾਇਆ ਅਤੇ ਬਿਲਕੁਲ ਉਹਨਾਂ ਨੇ ਆਪਣੀ ਆਈਡੀਆਲੋਜੀ 'ਤੇ ਚੱਲੇ ਅਤੇ ਆਪਣੇ ਮਿਸ਼ਨ ਨੂੰ ਜਿਹੜਾ ਉਹਨਾਂ ਨੇ ਕਾਮਯਾਬ ਕੀਤਾ ਅਸੀਂ ਤਾਂ ਉਹਨੂੰ ਕਾਮਯਾਬ ਹੀ ਕਹਾਂਗੇ ਭਾਵੇਂ ਉਹਨਾਂ ਦੀ ਸ਼ਹਾਦਤ ਹੋ ਗਈ ਸ਼ਹਾਦਤ ਵੀ ਉਹਨਾਂ ਦੀ ਕਾਮਯਾਬੀ ਹੈ ਅਤੇ ਬਹਰਹਾਲ ਸੰਤ ਜੀ ਦੀਆਂ ਅਸੀਂ ਜਿੰਨੀਆਂ ਵੀ ਮਤਲਬ ਵੀਡੀਓਜ਼ ਵੇਖ ਲਈਏ ਉਹਨਾਂ ਵਿੱਚ ਸਾਨੂੰ ਇਹ ਵੇ ਕਿ ਸਬਕ ਹੀ ਮਿਲਦਾ ਹੈ ਕਿ ਜਿਹੜਾ ਤੁਸੀਂ ਮਹਾਜ਼ 'ਤੇ ਰਹਿੰਦੇ ਹੋ ਉੱਥੇ ਡਟ ਜਾਓ ਖਿਆਲ ਹੈ ਹਾਂਜੀ ਚਲੋ ਅਤੇ ਆਪਾਂ ਹੁਣ ਨੈਕਸਟ ਵੀਡੀਓ ਵੇਖਦੇ ਹਾਂ ਤੁਸੀਂ ਰੱਖੋ ਆਪਣਾ ਖਿਆਲ ਅਤੇ ਅੱਲਾ ਹਾਫਿਜ਼